ਦੱਸੋ ਜੀ। ਗੁਰਪ੍ਰੀਤ ਸਿੰਘ ਸਰ ਜੀ। ਅੱਛਾ ਜੀ। ਸਨ ਆਫ ਨਗਿੰਦਰ ਸਿੰਘ ਪਿੰਡ ਬਰਾਈ ਖੇੜੀ ਆ ਜੀ। ਜੀ ਹਾਂਜੀ ਸਰ ਜੀ। ਸੰਗਰੂਰ ਤੋਂ ਸਰ ਜੀ ਭਰੀ ਸੀ ਜੀ ਗੱਡੀ ਜੀ। ਜੀ ਹਾਂ ਸਰ ਜੀ। ਗੱਡੀ ਸਰ ਜੀ ਬੈਕ ਲੱਗਿਆ ਸਰ ਜੀ, ਮੈਂ ਜਦੋਂ ਲਾਉਣਾ ਗੱਡੀ ਬੰਦ ਲੱਗਿਆ ਕਰਨਾ, ਬਾਈਕ ਦਾ ਅੱਗ ਆ ਜੀ। ਅੱਛਾ। ਜਦੋਂ ਸਾਰੀ ਮੈਂ ਦੇਖਿਆ ਕਨੈਕਟ ਸਾਈਡ ਜੀ ਨਿਕਲਿਆ ਸਾਰੀ ਧੂਆ ਜੀ, ਮੈਂ ਗੱਡੀ ਸਾਰੀ ਪਜਾ ਕੇ ਗੱਡੀ ਬਹੁਤ ਉੱਥੇ ਬਾਹਰ ਕੱਢਤੀ ਸੀ। ਬਾਹਰ ਕੱਢਤੀ ਸਰ ਜੀ। ਠੀਕ ਹੈ। ਰੋਡ ਸਰ ਜੀ ਨਾ ਰੇਤਾ ਪਿਆ ਸੀਗਾ ਜੀ, ਮੈਂ ਚੱਕ ਕੇ ਜੀ ਬੁੱਕਰ ਵਾਲਾ ਭਜਾਉਣ ਦੀ ਕੋਸ਼ਿਸ਼ ਬਹੁਤ ਕੀਤੀ ਜੀ। ਅੱਛਾ ਜੀ। ਉਦੋਂ ਬਾਅਦ ਸਾਰੀ ਮੇਰੇ ਪੈ ਗਏ ਸਿਲੰਡਰ ਆਪਣੇ ਜੀ ਨਿਗਾਹ ਚ, ਮੈਂ ਸਿਲੰਡਰ ਚੱਕਿਆ ਜੀ, ਸਿਲੰਡਰ ਮੈਂ ਚਲਾਇਆ ਸਰ ਜੀ, ਇਹਨਾਂ ਨੇ ਬੰਦਾ ਸਿਲੰਡਰ ਸਿੱਟ ਗਿਆ ਜੀ, ਭੱਜ ਗਿਆ ਮੇਰੇ ਮਗਰਾ, ਕੋਈ ਨੀ ਸਰ ਜੀ ਕੱਢਿਆ ਸਾਰੀ ਗੱਲ ਕੱਢਿਆ ਸਰ ਜੀ ਮੈਂ। ਅੱਛਾ। ਮਾਤਾ ਜੀ ਆਪਣੇ ਉੱਥੇ ਜੀ ਆਪਣੇ ਸਬਜ਼ੀ ਆਈ ਮਾਤਾ ਜੀ, ਉਹਨੇ ਕਿਹਾ ਬੇਟਾ ਜੇ ਨਹੀਂ ਤੇਰੇ ਨਾਲ ਕੋਈ ਹੈਗਾ ਤੂੰ ਇੱਧਰ ਆਏ, ਕਹਿੰਦੀ ਕੋਈ ਚੱਕ ਨੀ ਜੇ ਪਿੰਡ ਨੂੰ ਅੱਗ ਲੱਗਦੀ ਹੈ ਲੱਗੀ ਜਾਣ ਤੋਂ, ਕਹਿੰਦੀ ਅੱਛਾ ਵੀ ਤੁਸੀਂ ਇੱਧਰ ਆਜੋ, ਕਹਿੰਦੀ ਠੀਕ ਹੈ ਜੀ। ਤੁਹਾਡੇ ਨਾਲ ਵੀ ਕੋਈ ਹੈਗਾ ਸੀ ਕਨੈਕਟਰ? ਸਰੀ ਹੈਲਪਰ ਮੇਰਾ ਸਹੀ ਹੈਗਾ ਜੀ, ਉਹ ਗੱਡੀ ਪਰਾਗ ਸਰ ਜੀ ਉਤਰ ਗਿਆ ਸੀਗਾ ਜੀ। ਅੱਛਾ। ਕੋਈ ਨਾ ਜੀ ਲੋਕਲ ਲੱਗੀ ਗੱਡੀ, ਮੈਂ ਕਰਕੇ ਆਇਆ ਨਾ ਖਾਲੀ। ਓਕੇ ਜੀ। ਹਾਂਜੀ ਹਾਂ। ਮੰਨ ਲਓ ਵੀ ਤੁਸੀਂ ਇਕੱਲਿਆਂ ਨੇ ਇਸ ਅੱਗ ਨਾਲ ਜੂਝੇ ਹੋਗੇ? ਹਾਂ ਸਰ ਜੀ। ਹਾਂਜੀ ਠੀਕ ਹੈ ਜੀ। ਤੇ ਤੇਲ ਕਿੰਨਾ ਕਾ ਇਹਦੇ ਵਿੱਚ ਜੀ? ਇਹ ਸਰ ਜੀ 5000 ਲੀਟਰ ਚ ਪੈਟਰੋਲ ਹੈਗਾ, 15000 ਲੀਟਰ ਜੀ ਡੀਜ਼ਲ ਹੈ ਜੀ। ਅੱਛਾ। ਦੋਨੇ ਚੀਜ਼ਾਂ ਹੈਗੀਆਂ ਨੇ ਇਹਦੇ ਵਿੱਚ? ਠੀਕ ਹੈ ਜੀ। ਇਹ ਭਾਰਤ ਪ੍ਰੋਬਲਮ ਦੀ ਗੱਡੀ ਆ ਰਹੀ ਸੀ ਜੀ ਉਹਦੇ ਪੰਪ ਦੇ ਉੱਪਰ ਜੀ, ਤੇ ਗੱਡੀ ਬੈਕ ਲੱਗ ਰਹੀ ਸੀ, ਪਤਾ ਨੀ ਕੀ ਕਾਰਨ ਬਣਿਆ, ਮੈਂ ਪੰਪ ਦੇ ਉੱਪਰ ਮੌਜੂਦ ਨਹੀਂ ਸੀ, ਮੈਂ ਕਿਸੇ ਆਪਦੇ ਕੰਮ ਕਾਰ ਦੇ ਲਈ ਸਮਾਮ ਗਿਆ ਹੋਇਆ ਸੀਗਾ ਜੀ, ਤੇ ਮੇਰੇ ਕੋਲ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈਗਾ। ਠੀਕ ਹੈ। ਉੱਥੇ ਫਟਾਫਟ ਲੋਕਾਂ ਨੇ ਤੇ ਉਹਨਾਂ ਨੇ ਕੈਬਨ ਦੇ ਵਿੱਚ ਜਦੋਂ ਕੋਈ ਸਪਾਰਕਿੰਗ ਦੇਖੀ ਤਾਂ ਉਹਨਾਂ ਨੇ ਉਹ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਠੀਕ ਹੈ। ਪਰ ਜਿਹੜਾ ਕੈਬਨ ਸੀ ਬਹੁਤ ਬੁਰੀ ਤਰ੍ਹਾਂ ਜਲ ਚੁੱਕਿਆ। ਅੱਛਾ ਜੀ। ਤੇ ਲੋਕਾਂ ਨੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਤ ਰਹਿ ਗਈ। ਕਿੰਨਾ ਕੁ ਟਾਈਮ ਲੱਗ ਗਿਆ ਸੀ ਫਾਇਰ ਬ੍ਰਿਗੇਡ ਆਉਣ ਨੂੰ? ਫਾਇਰ ਬ੍ਰਿਗੇਡ ਦੀ ਗੱਡੀ ਤਕਰੀਬਨ 1.5 ਘੰਟੇ ਬਾਅਦ ਪਹੁੰਚੀ ਹੈ ਜੀ। ਅੱਛਾ ਜੀ। ਤੇ ਤੇਲ ਪਰ ਕਿੰਨਾ ਕੁ ਸੀ ਇਹ ਟੈਂਕੀ ਦੇ ਵਿੱਚ? ਟੈਂਕੀ ਦੇ ਗੱਡੀ ਫੁੱਲ ਹੈ ਜੀ। ਫੁੱਲ ਹੈ ਜੀ। ਹਾਂਜੀ ਹਾਂ, ਗੱਡੀ ਤੇ ਵੀ ਫੁੱਲ ਹੈ ਜੀ। ਜੇ ਬਾਈ ਚਾਂਸ ਕਿਤੇ ਨਾ ਕੰਟਰੋਲ ਪੈਂਦਾ ਜੀ ਤਾਂ ਬੜਾ ਹਾਦਸਾ ਵੀ ਨੁਕਸਾਨ ਹੋ ਸਕਦਾ ਜੀ, ਹਨਾ ਜੀ। ਹੋ ਸਕਦਾ ਜੀ ਲੋਕਾਂ ਦਾ ਤੇ ਸਾਰੇ ਜਿਹੜੇ ਫਾਇਰ ਬ੍ਰਿਗੇਡ ਕਰਮਚਾਰੀਆਂ ਦਾ, ਇਹਨਾਂ ਨੇ ਮਿਲ ਕੇ ਬਹੁਤ ਜੱਦੋਜਹਿਦ, ਪੰਪ ਦੇ ਮੁਲਾਜ਼ਮਾਂ ਨੇ ਬਹੁਤ ਜੱਦੋਜਹਿਦ ਨਾਲ ਅੱਗ ਦੇ ਉੱਤੇ ਕਾਬੂ ਪਾ ਲਿਆ ਜੀ। ਠੀਕ ਹੈ ਜੀ। ਬਹੁਤ ਵੱਡਾ ਹਾਦਸਾ ਹੋਣ ਤੋਂ ਟਲਿਆ ਜੀ। ਠੀਕ ਹੈ ਜੀ।